आ तलवंडी दे बादशाह गुरु नानक जी महाराज, तू लाडला बोली मां दा तेरी जग ते रहनी वाज। लै फैज फरीद कबीर तो कीता उल्फत दा प्रचार, तू नफरत विच डुब दे कई बेड़े कीते पार। तू मान वधाया पुरश दा तू वंडिया अंत प्यार, पा सच दी छाननी पाप चो तू लिया पुण नतार। तेरा वसे गुरु दवालड़ा तेरा उच्चा होवे ना, दिन राती सीसा देव दी तेनू नानक बोली मां। बाबा गुरु नानक जी दे 553वें जन्मदिन दीआं तकरीबात विच शिरकत लई भारत समेत पूरी दुनिया तो सिख जत्थे पाकिस्तान अपड़े। 2500 सिख सरदार वागा बार्डर राही पाकिस्तान आए। बहुत ही खुशी है जी, मन अंदरों इन्ना खुश है भी बाबे नानक दे घर चले हाँ, कितने महाकर्मा नाल साडा वीजा लगा। महाराज दे दिहाड़े ते आए हाँ यात्रा करने बदले महाराज का प्रकाश दिहाड़ा मनाने वास्ते। असी गुरु नानक पातशाह के जन्मदिन से चले, खुशी मना सरबत के भले की अरदास करने वास्ते ही चले हाँ। नानक सिंह आया जी, और सानू गुरु नानक देव जी के जन्म भूमि के दर्शन का बड़ा उत्साह से, और असं दर्शन कर आए हाँ। बड़ा सोहना, अं अगे भी आने बड़ी इतों, इधर के लोग साड़ी इतमान करते हैं, बाबे के घर जाइना, नौ निधियां तो 12 सिद्धियां। जो तुम सत्कार आंदा उ पिछा तो महा उदो निकल के आए बिपताजो, तो तुम्हें प्यार किया। गुरु का जन्म स्थान है, पहली पातशाही है, बड़ी खुशी हो रही है बाबे जन्मदिन त्या। सिख संगतां वागा बार्डर तो ट्रेन ते ननकाणा साहब अपड़ियां। बस बड़े आरामदायी सीटां मिल गईयां ने, सौण वास्ते जगह मिल गई है। सौगा जी आराम कर, सीटां पे बैठे सारे, सीटां दा सीटां पे बैठ के आ जी। सौगा आए हां जी, पेशेंट ने सानू लंगर भी छकाया। गुरु नानक जी दे दर्शन करना चाहते सी, कई सालों तो साडी उड़ीक सी, जिहड़ा साडा सुपना पूरा होया। वागो वाह, बहुत खुश आ बाबे नानक दे जन्मदिन दिया, तुहानू भी बहुत बहुत बधाइयां होण, और असीं आण के बहुत खुश आ। असीं उत्थों बहुत वधिया ढंग तो लंगर वगैरह चक के सारा कुछ करके ट्रेन ते बह के रात सो के आए हां ट्रेन ते। वाले बड़े खुश नहीं समझदे, बड़े लक्की समझदे हां जी, असीं बाबा दी धरती ते आए हां जी। दिल्ली तो मन्ना ते बहुत चिरां तो सीगी, पर गुरु नानक देव जी ने अज इच्छा पूरी कीती, मैं पहली बारी आई हां। जन्म स्थान गुरु नानक जी नूं ते किसे नवी व्याई वोटी वांगू शिंगारिया गया सी, जिथे पूरी दुनिया तो सिख संगतां आईयां हुईयां हन। बारों आईयां संगतां दे रहण वास्ते 500 तो वध कमरे ते है नहीं, पर उचेची मार्की भी लाई गई सी। मैं मास्टर प्रीत सिंह श्रोमणी गुरद्वारा प्रबंधक कमेटी पंजाब तो बोल रहा हाँ। गुरुद्वारा साहब एंट्री करा के सानू वधिया कमरे, साफ सुथरे कमरे उन्होंने नाल अपनी हाजरी दे विच। बहुत मन नूं खुशी पई, बहुत मन नूं अच्छा लगा, इत्थों दा प्रबंध देख के, इत्थों दे उच्च अधिकारियों का सत्कार देख के। बस किरत करो ते नाम जपो, सब वंड के खाओ, हर सासा एक ओंकार दा रल शुक्र मनाओ। है ओह मनुख नदीम जीओ वड्डा जोदा, है ओह मनुख नदीम जीओ वड्डा जोदा, जो भुखे ढिडर जाके करे सच्चा सौदा। गुरु दे लंगर ते सरकारी इंतजाम दे नाल नाल संगतां ने आप भी हजारां लोकां वास्ते प्रसाद पकाण ते वंडण दा आर कीता होया सी। लंगर दी बहुत अच्छी सुविधा सी, सानू पाकिस्तान दे राइस रेसिपी बहुत अच्छी लगी उत्थों दी। महाराज गुरु नानक पातशाह दे ननकाणा साहब इस वेले पहुंच चुके हां, लंगर पानी दा सोहना प्रबंध। ਇਹ
ਕਿੰਨੇ ਪਦਾਰਥ ਲੰਗਰਾਂ ਦੇ ਚਾਹ ਦੇ ਨਾਮ ਤੇਰਾ ਲੈ ਕੇ ਦੂਜੇ ਮੁਲਕਾਂ ਤੋਂ ਆਉਣ ਵਾਲੇ ਸਿੱਖ ਆਪਣੀ ਮਾਂ ਧਰਤੀ ਤੇ ਆ ਕੇ ਕਿੰਨੇ ਖੁਸ਼ ਆ ਇਹ ਉਹਨਾਂ ਦੇ ਮੂੰਹੋਂ ਹੀ ਸੁਣ ਲਓ। ਮੈਂ ਇੱਧਰ ਦਾ ਜੰਮ ਪਲਿਆ, 7 ਸਾਲ ਦਾ ਸੀ ਜਦੋਂ ਮੈਂ ਇੱਥੋਂ ਪਾਲੀਟੀਸ਼ਨ ਹੋਈ ਆ ਅਤੇ ਮੈਂ ਆਪਣੇ ਸਿੰਘਪੁਰਾ 240 ਚੱਕ ਜੜ੍ਹਾਂ ਵਾਲੇ ਦੇ ਨਜ਼ਦੀਕ ਮੇਰਾ ਪਿੰਡ ਹੈ ਅਤੇ ਮੇਰਾ ਪਿੰਡ ਵੇਖਣ ਨੂੰ ਬੜਾ ਜੀ ਕਰਦਾ ਹੈ। ਇਹਨਾਂ ਦੇ ਮਨ ਦੇ ਵਿੱਚ ਇੱਕੋ ਹੀ ਚਾਅ ਹੈ ਵੀ ਅਸੀਂ ਇਕੱਠੇ ਹੋਈਏ। ਇੱਥੇ ਵੀ ਅਸੀਂ ਸਾਡਾ ਜ਼ਿਲ੍ਹਾ ਸ਼ੇਖੂਪੁਰਾ ਸੀਗਾ ਪਹਿਲਾਂ ਪੁਰਾਣਾ, ਸਾਡਾ ਪਿੰਡ ਫਰੂਕਾਬਾਦ, ਅਸੀਂ ਇੱਥੋਂ ਗਏ, ਇੱਥੋਂ ਦੇ ਲੋਕ ਸਾਨੂੰ ਅੱਜ ਵੀ ਉਵੇਂ ਚਾਅ ਕਰਦੇ ਨੇ, ਸਾਡਾ ਜੀ ਨਹੀਂ ਕਰਦਾ ਵਾਪਸ ਜਾਣ ਨੂੰ। ਕਿਸੇ ਨੂੰ ਆਪਣੇ ਪੁਰਖਾਂ ਦੀ ਧਰਤੀ 'ਤੇ ਆਉਣ ਦਾ ਚਾਅ ਹੈ ਅਤੇ ਕਿਸੇ ਨੂੰ ਲੋਕਾਂ ਦੇ ਪਿਆਰ ਅਤੇ ਸਨਮਾਨ ਦਾ ਮਾਣ। ਪੰਜਾਬ ਦਾ ਇੱਕ ਹੀ ਆ, ਇੱਕ ਹੀ ਸੀ ਪਹਿਲਾਂ, ਉਹ ਹੁਣ ਭਾਸ਼ਾ ਵੰਡਿਆ ਗਿਆ, ਇਹ ਵੰਡਿਆ ਗਿਆ। ਸਾਡਾ ਪਿਆਰ ਲੋਕਾਂ 'ਚ ਬਹੁਤ ਜ਼ਿਆਦਾ, ਉੱਧਰੋਂ ਉੱਧਰ ਹੀ ਪ੍ਰੇਮ ਹੈ। ਤੁਹਾਡਾ ਪਿਆਰ ਲੈ ਕੇ ਜਾਵਾਂਗੇ, ਗੁਰੂ ਮਹਾਰਾਜ ਦਾ ਪਿਆਰ ਲੈ ਕੇ ਜਾਵਾਂਗੇ। ਨਾ ਜੀ ਨਾ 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 ਨਾ, ਅਸੀਂ ਤਾਂ ਪਿਆਰ ਚਾਹੁੰਦੇ ਹਾਂ ਜ਼ਰੂਰੀ, ਉੱਤੋਂ ਕਿਉਂ ਗੱਲਾਂ ਨੇ। ਨਾ ਨਾ ਨਾ, ਸਾਨੂੰ ਬਹੁਤ ਬਹੁਤ ਅੱਛਾ ਲੱਗਾ ਜਦੋਂ ਤੁਹਾਡੇ ਕੋਲ ਆਇਆ ਨਾ, ਪਿੱਛੇ ਤਾਂ ਅਸੀਂ ਮਸਾਂ ਨਿਕਲੇ ਉਹਨਾਂ ਤੋਂ। ਪਿਆਰ ਦੀ ਗੱਲ ਕਰੋ ਨਾ, ਪਹਿਲੋਂ ਘਟਿਆ ਸ਼ਾਇਦ, ਮੇਰੇ ਹਿਸਾਬ ਨਾਲ ਵਧੀਆ ਹੀ ਹੈ ਜੀ। ਪਹਿਲੋਂ ਇੱਥੇ ਆ ਕੇ ਸਾਨੂੰ ਕੋਈ ਓਪਰਾਪਣ ਮਹਿਸੂਸ ਨਹੀਂ ਹੁੰਦਾ ਅਤੇ ਹਰ ਇੱਕ ਤਰ੍ਹਾਂ ਦੀ ਇੱਥੇ ਸੋਖ ਸਹੂਲਤ ਹੈ। ਸਾਨੂੰ ਉਸ ਪੰਜਾਬ ਵਿੱਚ, ਇਸ ਪੰਜਾਬ ਵਿੱਚ ਕੋਈ ਫਰਕ ਨਹੀਂ ਲੱਗਿਆ। ਕਿਤੇ ਕੀਰਤਨ ਨੇ ਸਮਾਂ ਬੰਨਿਆ ਤੇ ਕਿਤੇ ਬੱਚਿਆਂ ਦੇ ਕੱਪੜਿਆਂ ਨੇ। ਮੈਂ ਤੁਹਾਡਾ ਪ੍ਰਾਹੁਣਚਾਰਕ ਮੀਆਂ ਆਸਫ ਅਲੀ, ਮੇਰੇ ਨਾਲ ਇਸ ਟਾਈਮ ਇੱਥੇ ਮੌਜੂਦ ਆ ਦੋ ਨਿੱਕੇ ਨਿੱਕੇ ਸਰਦਾਰ। ਆ ਦੇਖੋ, ਮੈਂ ਇਹਨਾਂ ਨੂੰ ਦੇਖਿਆ, ਬੜੇ ਤਿਆਰ ਸ਼ਿਆਰ ਹੋ ਕੇ ਆਏ ਸੀਗੇ। ਆ ਇਹਨਾਂ ਨੇ ਪੂਰਾ ਇਹ ਤਿਆਰ ਹੋਏ ਆ, ਇਹਨਾਂ ਦੇ ਨਾਲ ਇਹਨਾਂ ਦੇ ਅੱਬਾ ਜੀ ਵੀ ਆ। ਇਹਨਾਂ ਨੂੰ ਪੁੱਛਦੇ ਹਾਂ ਅਸੀਂ, ਦੱਸੋ ਜੀ ਇਹਨਾਂ ਨੂੰ ਆ ਤੁਸੀਂ ਜਿਹੜਾ ਪਵਾਇਆ ਹਰਸ਼ ਹੈ ਇਹਦੇ ਬਾਰੇ ਹੀ ਦੱਸੋ। ਇਹ ਜੀ ਇਹਨਾਂ ਨੂੰ ਕਹਿੰਦੇ ਨੇ ਨਿਹੰਗ ਸਿੰਘ ਜੀ, ਇਹ ਆਪਣਾ ਗੁਰੂ ਦੀ ਲਾਡਲੀ ਫੌਜ। ਸਭ ਤੋਂ ਵੱਧ ਹਰ ਕੋਈ ਇੱਥੇ ਦੀ ਲੁਕਾਈ ਦੇ ਪ੍ਰੇਮ ਪਿਆਰ ਦਾ ਦੀਵਾਨਾ ਜ਼ਰੂਰ ਹੋ ਗਿਆ ਅਤੇ ਆਉਣ ਵਾਲਾ ਹਰ ਸਿੱਖ ਸਰਦਾਰ ਜੋ ਪਾਕਿਸਤਾਨੀਆਂ ਦਾ ਪਿਆਰ ਲੈਣ ਆਇਆ ਸੀ, ਉਹ ਇੱਥੋਂ ਮੁਹੱਬਤਾਂ ਦੀਆਂ ਪੰਡਾਂ ਲੈ ਕੇ ਗਿਆ। ਸਾਡਾ ਤਾਂ ਜੀ ਕਰਦਾ ਵੀ ਅਸੀਂ ਇਕੱਠੇ ਰਹੀਏ, ਇੱਕ ਹੋ ਜਾਈਏ, ਇਸ ਕਰਕੇ ਅਸੀਂ ਤਾਂ ਬਹੁਤ ਚਾਹੁੰਦੇ ਹਾਂ। ਅਸੀਂ ਮੈਂ 5-7 ਵਾਰ ਆ ਗਿਆ, ਮੇਰੀ ਬੜੀ ਸੇਵਾ ਕੀਤੀ ਇਹਨਾਂ ਲੋਕਾਂ ਨੇ। ਸਾਨੂੰ ਇੱਕ ਘੋੜਾ ਚਾਹੀਦਾ, ਲਹਿੰਦਾ ਪੰਜਾਬ ਅਤੇ ਚੜ੍ਹਦਾ ਪੰਜਾਬ। ਸਾਡੀ ਭਾਸ਼ਾ ਇੱਕ ਹੈ, ਸਾਡਾ ਸਾਰਾ ਕੋਈ ਰਹਿਣ ਸਹਿਣ ਇੱਕ ਹੈ। ਅਸੀਂ ਨਹੀਂ ਚਾਹੁੰਦੇ ਵੀ ਇਹ ਮੇਲ ਮਿਲਾਪ ਨਾ ਹੋਵੇ, ਮਿਲਦੇ ਗਿਲਦੇ ਰਹੀਏ, ਅਧਰੋ ਅਧਰੀ ਪ੍ਰੇਮ ਪਿਆਰ ਵਧੇ। ਸ਼ਬਦ ਗੁਰਬਾਣੀ ਦਾ ਭਾਈ ਗੁਰਦਾਸ ਜੀ ਨੇ ਲਿਖਿਆ, ਉਹ ਗਾ ਕੇ ਸੁਣਾ ਰਿਹਾ। ਕੱਲ ਵਿੱਚ ਪ੍ਰਗਟ ਹੋਆ ਗੁਰਮੁਖ, ਕੱਲ ਵਿੱਚ ਪ੍ਰਗਟ ਹੋਆ, ਕੱਲ ਵਿੱਚ ਪ੍ਰਗਟ ਹੋਆ ਗੁਰਮੁਖ, ਕੱਲ ਵਿੱਚ ਪ੍ਰਗਟ ਹੋਆ, ਸਤਿਗੁਰ ਨਾਨਕ ਪ੍ਰਗਟਿਆ, ਮਿਟ ਧੁੰਦ ਜਗ ਚਾਨਣ ਹੋਆ, ਗੁਰਮੁਖ ਕੱਲ ਵਿੱਚ ਪ੍ਰਗਟ ਹੋਆ। ਸਿੰਘ ਬੁਕੇ ਮਿਰਗਾਵਲੀ, ਸਿੰਘ ਬੁਕੇ ਮਿਰਗਾਵਲੀ, ਪੰਜਾਏ ਨ ਤੀਰ ਤਰੋਆ, ਗੁਰਮੁਖ ਕੱਲ ਵਿੱਚ ਪ੍ਰਗਟ ਹੋਆ। ਨਗਰ ਕੀਰਤਨ ਵੇਲੇ ਹੀ ਠੀਕ ਪਤਾ ਲੱਗਦਾ ਏ ਕਿ ਗੁਰੂ ਦੇ ਮੰਨਣ ਵਾਲਿਆਂ ਦੀ ਕਿੰਨੀ ਵੱਡੀ ਗਿਣਤਰੀ ਜਨਮ ਅਸਥਾਨ ਵਿੱਚ ਮੌਜੂਦ ਏ। ਲੈ ਕੇ ਆਉਣ ਵਾਲਿਆਂ ਦਾ ਸਵਾਗਤ ਵੀ ਫੁੱਲਾਂ ਨਾਲ ਹੀ ਕੀਤਾ ਜਾਂਦਾ ਹੈ। ਜਨਮ ਦਿਨ ਤੇ ਨਨਕਾਣਾ ਸਾਹਿਬ ਹਾਜ਼ਰੀ ਦੇਣ ਵਾਸਤੇ ਸਿੰਧੀ ਹਿੰਦੂਆਂ ਦੀ ਵੱਡੀ ਗਿਣਤਰੀ ਵੀ ਆਉਂਦੀ ਏ। ਸਿੰਧ ਦਾ ਹਿੰਦੂ ਨਾਨਕ ਪੰਥੀ ਏ ਤੇ ਚੜ੍ਹਦੇ ਪੰਜਾਬ ਦੇ ਸਰਦਾਰਾਂ ਲਈ ਇਹ ਮੌਕਾ ਖੁਸ਼ਗਵਾਰ ਹੈਰਤ ਦਾ ਕਾਰਨ ਬਣ ਜਾਂਦਾ ਹੈ।
हमारे से भी ज़्यादा गिनती से सिंध से जथा आया हुआ है, और सिंधी लोगों से हमारा जो मेल मिलाप है वो इंडिया में भी उन फैमिली से है, पर यहाँ पे जो उनकी लैंग्वेज जो सुन्नी है वो बहुत सारे लोगों से, वो एक अच्छा नई चीज़ थी हमारे लिए। मैं खुद भी सिंधी हूँ, सिंध से ही आई हूँ मैं खुद भी, मापाण भी सिंधी आया एंड मैनू पंजाबी भी आती है वैसे। बाय द वे आतिशबाजी नाल आसमान रोशन हो जाता है ते फजा विच रंग ते नूर खिलर जाता है। गत्के दे रंग हमेशा गुरपुरब का वधिया अंग हुंदे हैं। मुंडे ते बाबे सब अपनी फिटनेस दिखाना जरूरी समझते हैं। बाबा जी गुरु नानक देव जी दे 553वें जन्मदिन के सिलसिले च आईया सिख संगतां ने दरबार साहब, करतारपुर साहब, गुरुद्वारा रूड़ी साहब एमनाबाद गुजरांवाला, गुरुद्वारा सच्चा सौदा फरूकाबाद शेखूपुरा ते पंजा साहब हसन अब्दाल दे दर्शन भी कीते। बाबा गुरु नानक दी मुहब्बत भी क्या कमाल जज्बा है, पूरी दुनिया तो सिखा नू ननकाणा साहब खिंच लियांदी है। सानू बहुत अच्छा लगा जो असी पाकिस्तान दे अंदर आए हाँ, ਜਦੋਂ ਏਅਰਪੋਰਟ 'ਤੇ ਅਸੀਂ ਥੋੜ੍ਹੀ ਤਕਲੀਫ ਹੋਈ ਆ, ਇੱਥੇ ਤਾਂ ਸਾਨੂੰ ਪੰਜਾਬ ਤੋਂ ਵੀ ਵੱਧ ਪਿਆਰਾ ਲੱਗਾ ਸਾਡੇ ਗੁਰੂ ਨਾਨਕ ਦੇਵ ਜੀ ਦਾ ਸਤਾਨਿਆ। ਬਿਲਕੁਲ, ਮੈਂ ਕਿਰਨ ਕੌਰ ਘੁੰਮਣ ਅਤੇ ਕਾਫੀ ਸੰਗਤ ਜਿਹੜੀ ਆ ਉਹ ਲੰਡਨ ਤੋਂ ਸਿੱਧੀ ਆਈ ਆ, ਪਰ ਮੈਂ ਇੰਡੀਆ ਤੋਂ ਹੋ ਕੇ ਬਾਰਡਰ ਕ੍ਰੋਸ ਕੀਤਾ, ਕਿਉਂਕਿ ਸਾਡੇ ਵੱਡੇ ਵਡੇਰਿਆਂ ਦਾ ਜਿਹੜਾ ਜਨਮ ਸੀ ਉਹ ਇੱਥੇ ਹੋਇਆ ਸੀ, ਅਤੇ ਉਹ ਸਾਨੂੰ ਸਟੋਰੀਆਂ ਛੋਟੇ ਹੁੰਦਿਆਂ ਨੂੰ ਦੱਸਦੇ ਸੀ ਕਿ ਕਿਵੇਂ ਉਹਨਾਂ ਨੇ ਅਟਾਰੀ ਅਤੇ ਬਾਰਡਰ ਤੋਂ ਜਿਹੜੀ ਉਹ ਕ੍ਰੋਸਿੰਗ ਕੀਤੀ ਸੀ ਬਾਘਾ ਬਾਰਡਰ ਤੋਂ, ਅਤੇ ਮੇਰੀ ਇੱਛਾ ਸੀਗੀ ਕਿ ਮੈਂ ਉਸ ਬਾਰਡਰ ਤੋਂ ਜਿਹੜਾ ਆ ਉਹ ਪੈਦਲ ਜਿਹੜਾ ਲਾਂਘਾ ਕਰਾਂ। ਮੇਰਾ ਨਾਮ ਹੈਗਾ ਜੀ ਉਸ਼ਾ ਰਾਣੀ, ਰਣਜੀਤਾ ਰਾਣੀ ਵੀ ਕਹਿੰਦੇ ਨੇ, ਔਰ ਮੈਂ ਇੰਗਲੈਂਡ ਤੋਂ ਆਈ ਹਾਂ ਇਸ ਆਪਣੇ ਬਾਪੂ ਦੀ ਧਰਤੀ 'ਤੇ। ਮੰਦਿਰ ਮਸਜਿਦ ਗੁਰਦੁਆਰੇ ਸਭ ਨੂੰ ਸੀਸ ਝੁਕਾਵੋ, ਅਮਨ ਏਕਤਾ ਦੇਸ਼ ਤਰੱਕੀ ਸਾਰੇ ਫੇਰ ਲਿਆਵੋ, ਪਾਕ ਪਵਿੱਤਰ ਰਿਸ਼ਤਿਆਂ ਨੂੰ ਤੁਸੀਂ ਮਿੱਟੀ ਵਿੱਚ ਰੁਲਾਵੋ ਨਾ, ਉਹ ਪੰਜਾਬ ਵਾਸੀ ਉਹ ਪੰਜਾਬ ਦੀ ਧਰਤੀ ਨੂੰ ਇੰਜ ਅੱਗ ਲਾਵੋ ਨਾ, ਅਮਰ ਸ਼ਹੀਦਾਂ ਲਈ ਆਜ਼ਾਦੀ। ਬੜੀ ਗੱਲਬਾਤ ਇਹਨਾਂ ਨੇ ਕੀਤੀ, ਬੜਾ ਚੰਗਾ ਲੱਗਾ ਮੈਨੂੰ ਸੁਣ ਕੇ, ਅਤੇ ਇੱਦਾਂ ਦੇ ਲੋਕ ਆ ਜਿਹੜੇ ਇਹ ਵਾਕਈ ਦੋਵਾਂ ਦੇਸ਼ਾਂ ਦੇ ਦਰਮਿਆਨ ਜਿਹੜੇ ਆ ਇਹਨਾਂ ਦੇ ਇਹ ਲੋਕ ਪਿਆਰ ਅਮਨ ਮੁਹੱਬਤ ਫੈਲਾ ਸਕਦੇ ਆ, ਇਹੀ ਸਾਰਿਆਂ ਨੂੰ ਦੇਸ਼ਾਂ ਨੂੰ ਕਰੀਬ ਲਿਆ ਸਕਦੇ ਆ। ਇੱਦਾਂ ਦੇ ਲੋਕਾਂ ਨੂੰ ਵਾਕਈ ਵੈਲਕਮ ਕਰਨ ਨੂੰ ਦਿਲ ਕਰਦਾ ਅਤੇ ਜੱਫੀਆਂ ਵੀ ਪਾਉਣ ਨੂੰ ਦਿਲ ਕਰਦਾ। ਵਾਹਿਗੁਰੂ ਜੀ ਕੀ ਫਤਿਹ ਬੋਲੇ ਸੋ ਨਿਹਾਲ।